काफ़ी सारे मुद्दे जड़े आ वो चले हुए ने जोड़े सिक्खी नू ढा ला रहे ने। मैनू इदा लग रहा कि राव चहर का जोड़ा मुद्दा आ वो ठंडा पै गया। ये वो लोग सोचते ने जोड़े सिक्खी नू ढा लाते पर कदे भी मुद्दे सिक्खी दे ठंडे नहीं पैणगे ना ही पैण देने। असी सुन चाहे कि जथेदारा ने 11 मैंबरी कमेटी अलाउंस की आ साध संगत जी इन्हों पुछे बंदा भी कमेटी तो रह गई एक पासे ये चारे पंजे इत्थे आए आ सीधे अमृतसर तो उत्थों की फ्लाइट लेंदे आके उत्थे प्रधानां नूं इत्थों दे मौजूदां नूं सद्दे सारिआं नूं और गलबात करके उस चीज़ का फैसला करके जांदे पर उत्थे आए नहीं। ये नवे नवे कम छेड़ के इत्थे फिर दोबारा चले गए और मैं ये समझ सकदा कि जथेदार उन्हों मन्या गया जो कौम की अगवाई करता और अपनी कौम की गल सुनदा अपने कौम के हित में जान देन तक जाता उन्हों जथेदार नहीं असी कह सकते कि जेड़ा संगतां दी बिना गल सुने और उन्हां बंदियां दे कोले रातां नूं रात कट्टे जेड़े चंगे पैसे देन वाले आ जां जेड़े चंगे शराब पीन वाले आ जां जेड़े चंगे मीट खाण वाले आ। साडे वर्गे जेड़े गरीब सिख आ पिछे जा जथेदार इत्थे न्यू जर्सी विखे किसी व्यक्ति के घर आए सन मैं उन्होंने मिलया और असी कट्ठे बैठे हाँ गल्लां बातां होईयां बड़ा चंगा लग्या भी साडा पूव साडा जथेदार साडे नाल है बड़ा सोहना लग्या। गल्लां भी चंगीआं करदे सन फतेह भी चंगी गजाउंदे सन पर ऐतकी आए असी बड़ा जोर लाया कि साडे नाल बैठन क्योंकि कुछ क व्यक्ति वो अपने रीत रिवाज लै के तुरे हुए ने अं चाहते सा कि जथेदार दे नाल बैठिए बैठ के गलबात की जाए। हुण गल रिचमेंट हिल दी आउंदी आ उत्थे काफ़ी संघ कट्ठे होए कि मर्यादा जां नानकशाही कैलेंडर आ उत्ते गल करनी है जथेदार साहब नाल जी मिलाओ। असी आप अपनी जिन्ना जोर सी लाया अपॉइंटमेंट बनाउण दी कोशिश की पर जथेदार जी सानू मिलनी मिले नहीं। फिर असी मौजूदा प्रधान उन्हूं कहा कि भी साडे नाल जथेदार नूं बिठाया जावे असी उन्हां नाल गल करनी चाहुंदे हां। कई मुद्दे ऐसे हन जिहड़े सिक्खी नूं ढा लाउंदे हन और उन्हां मुद्दिआं ते असी विचार करनी आ। साध संगत जी मुद्दा चाहे चंगा चाहे माड़ा जथेदार नूं तां नाल बैठना ही पैणा जे माड़ा तां वी उहनूं सुधारना जे चंगा तां वी उहदा सुधार करना जथेदार दा काम आ। उह जिहड़े आगू बंदे सी वो ऐसी शैतानी दे नाल उन्होंने खेड खेडी ऐठी जोर दे नाल खेडी कई व्यक्तियों की गल मेरे नाल होई आ। वो कहिंदे भी जथेदार जिहड़ा जथेदार ही आ ये थोड़ो भी इहदे किसी नूं आके मिल जावे ये तो एक अदालत होगी तो एक जज हो गया ये जज नहीं हैगा जथेदार जथेदार हैगा साडा जथेदार साडी कौम का जथेदार जिन्हें कौम नूं चलाउणा आ। बरे जदों ये गल्लां सुनियां और उस तो बाद उन्होंने उस जथेदार नूं स्टेज तो बुलाउण दी कोशिश की संगतां ने रोस किया उहदा कि भी ये कम गलत आ साडे नाल जथेदार क्यों नहीं बैठे। वो जो हालात हन वो तुसीं देखे होणगे मैं तां देखे ने और जथेदार ने जाके बयान लाया भी वो कोई गल नहीं हैगी कोई गल नहीं इदां दी बोलदे जिद्दां मिट्टी नहीं झाड़दे ते भी कोई गल नहीं चार पहियां किधरे गईआं सदका मेरी ढूई दा वो गल उन्हां ने जाके उत्थों बयान ला दित्ता। कुछ क अखबारां ने वह भी पुट्ठा सीधा इत्थे बयान लाउणियां ने पर इदां दे बयान लाउणे नहीं चाहीदे जिहड़े सिक्खी प्रति ढा लाउंदे होण। हाँ बयान जरूर लाओ जिहड़ा सच्चा हैगा वो लाउणा चाहीदा और जथेदार इत्थों इदां करके चले गए। मैं सोचदा कि पिछे जिहड़े प्रधान बणे आ इहो जिहा कदे भी कम नहीं होया जिहड़ा ऐतकी होया। ये व्यक्ति जदों भी कुछ बणदे आ उदों खल्लड़ गुरद्वारे दे विच मचदा आ ये तुसीं साध संगत जी आप सोचो कि किदां मचदा है। मैं सोचदा मैं घर कोई व्यक्ति अपने घर नूं रन करदा आ उहनूं पता हुंदा कि मेरी वाइफ अज नाराज़ आ जां मेरे बच्चे आ उन्होंने मेरे नाल सीधे मूँह नहीं गल करनी वो परौने क्यों घर लैके आऊगा वो बाहरों ही मोड़ दिंदा लुले छिपे करके मुड़ जाओ। और यह गल प्रधान जी नूं भी कहनी चाहीदी जथेदार जी संगतां बहुत उत्साह दे नाल तुहाडा वेट कर रही प्लीज़ उन्हां नाल गल करो जे तुसीं नहीं गल कर सकते फिर तुसीं स्टेज तो भी ना बोलो ये च मेरी भी बदनामी आ ये च तुहाडी भी बदनामी आ तुसीं अपने जिद्दां आए सी उद्दां ही वापस चले जाओ। पर इन्हां ने यह गल कोई वो ख्याल देना सुनी नहीं ना सोचा भी जी संगत आ ये तो एक ढेरी आ कूड़ा आ गोहा आ इन्हों पुछण की लोड़ ही नहीं
ਅਸੀਂ ਲੀਡਰ ਹਾਂ, ਅਸੀਂ ਬੁਲਾਈਏ ਨਾ ਬੁਲਾਈਏ, ਹੂਜ਼ ਕੇਅਰ। ਇਸ ਕਰਕੇ ਜਥੇਦਾਰ ਨੂੰ ਜੋ ਕੁਛ ਉੱਥੇ ਫਿਰ ਯੂਟਿਊਬ ਤੇ ਲੱਗਿਆ ਉਹ ਤੁਸੀਂ ਵੀ ਦੇਖਿਆ, ਮੈਂ ਵੀ ਦੇਖਿਆ। ਇਹ ਸਿੱਖੀ ਨੂੰ ਚਲਾਉਣ ਵਾਲੇ ਇਹ ਬੰਦੇ ਮੋਰੀ ਨਹੀਂ ਬਣ ਸਕਦੇ, ਇਹ ਮੋਰੀ ਚੰਗੇ ਹੈ ਨਹੀਂ, ਇਹਨਾਂ ਨੂੰ ਆਪੇ ਹੀ ਉੱਤਰ ਜਾਣਾ ਚਾਹੀਦਾ। ਫਿਰ ਬੜੀ ਕਈ ਵਿਅਕਤੀ ਰਾਹ ਤੁਰੇ ਜਾਂਦੇ ਗੱਲ ਕਰਨਗੇ ਜੀ ਇਹ ਬਾਦਲ ਦਾ ਹੱਥ ਆ, ਬਾਦਲ ਸਾਹਿਬ ਤਾਂ ਇਹਨਾਂ ਦੇ ਨਾਲ ਨਹੀਂ ਆਏ, ਨਾ ਹੀ ਉਹਨਾਂ ਨੇ ਇਤਿਹਾਰਾ ਰੱਖਿਆ ਸੀਗਾ, ਇਹ ਤਾਂ ਉਹਨਾਂ ਤੋਂ ਵੀ ਗਾਹਾਂ ਟੱਪ ਗਏ, ਆਪਣੀ ਸਿੱਖੀ ਦੀ ਗੱਲ ਹੀ ਕੋਈ ਨਹੀਂ ਕਰਕੇ ਗਏ। ਰਾਸਚੇਸਟਰ ਇਹ ਨਹੀਂ ਗਏ, ਗੁਰਦੁਆਰੇ ਇੱਥੇ ਆਏ ਆ ਔਰ ਉੱਥੇ ਉੱਥੇ ਜਗ੍ਹਾ 'ਤੇ ਰਹਿ ਜਿੱਥੇ ਇਹਨਾਂ ਨੂੰ ਚੰਗਾ ਲੱਗਿਆ, ਹੈ ਨਾ। ਉਹ ਕਈਆਂ ਸਾਧਾਂ ਦੇ ਡੇਰਿਆਂ 'ਤੇ ਵੀ ਰਹੇ ਨੇ ਜਿਹੜੇ ਆਲਰੇਡੀ ਕਰਪਟ ਨੇ, ਉਹਨਾਂ ਕੋਲ ਵੀ ਗਏ ਨੇ। ਪਰ ਕੀ ਮੈਂ ਇਹ ਸੋਚਦਾ ਕਿ ਸਿਰਫ ਪੈਸਾ ਹੀ ਰਹਿ ਗਿਆ ਸਤਸੰਗ ਜੀ, ਸਾਡੀ ਇੱਜ਼ਤ ਕੁਛ ਨਹੀਂ ਰਹੀ। ਬਾਕੀ ਹੋਰ ਇੱਥੇ ਦਸ਼ਮੇਸ਼ ਦਰਬਾਰ ਦਾ ਵੀ ਇੱਕ ਮੁੱਦਾ ਜੀ, ਉੱਥੇ ਵੀ ਅੱਜ ਕੱਲ੍ਹ ਕੋਈ ਵੋਟਾਂ ਬਣਾ ਰਿਹਾ, ਕੋਈ ਕਹਿੰਦਾ ਵੀ ਅਸੀਂ ਉੱਦਾਂ ਚੁਣਨੇ ਆ, ਅਤੇ ਬੜੀ ਭੰਬੜ ਭੁੱਸੇ 'ਚ ਪਏ ਹਾਂ ਕਿ ਵੋਟਾਂ ਪੈਣੀਆਂ ਨੇ ਜਾਂ ਸਲੈਕਸ਼ਨ ਹੋਣੀ ਆ। ਇੱਕ ਇਹ ਵੀ ਮੁੱਦਾ ਖੜਾ ਹੋ ਰਿਹਾ, ਹੌਲੀ ਹੌਲੀ ਚੱਲ ਰਿਹਾ। ਐਤਕੀ ਮੈਂ ਗਿਆ ਸੀ, ਮੈਨੂੰ ਕਿਸੇ ਵਿਅਕਤੀ ਨੇ ਕਿਹਾ ਵੀ ਸਰਦਾਰ ਜੀ ਵੋਟ ਬਣਾ ਲਓ, ਮੈਂ ਕਿਹਾ ਵੀ ਮੈਂ ਤਾਂ ਬੁੱਢਾ ਹੋ ਗਿਆ, ਮੈਂ ਵੋਟ ਹੁਣ ਕੀ ਬਣਾਉਣੀ ਆ, ਮੇਰੇ ਤਾਂ ਹੁਣ ਰੱਬ ਹੀ ਵੋਟ ਬਣਾਊਗਾ। ਨਾਲੇ ਮੈਂ ਸਤਸੰਗ ਜੀ ਵੋਟਾਂ ਦੇ ਹੱਕ 'ਚ ਨਹੀਂ ਹੈਗਾ, ਵੋਟਾਂ ਦੇ ਬਿਲਕੁਲ ਹੱਕ 'ਚ ਨਹੀਂ ਹੈਗਾ, ਵੋਟਾਂ ਪੈਣੀਆਂ ਨਹੀਂ ਚਾਹੀਦੀਆਂ ਗੁਰਦੁਆਰੇ ਦੇ ਵਿੱਚ, ਟਰੱਸਟ ਬਣਨੇ ਨਹੀਂ ਚਾਹੀਦੇ। ਔਰ ਦੂਜੀ ਗੱਲ, ਜਿਹੜੇ ਸਤਸੰਗ ਜੀ ਪਿੱਛੇ ਜਿਹੇ TV ਕੈਮਰੇ ਗੁਰਦੁਆਰਿਆਂ ਦੇ ਵਿੱਚ ਲੱਗਣ ਦੀ ਕੋਸ਼ਿਸ਼ ਹੋ ਰਹੀ ਸੀਗੀ, ਉਹ ਟਹਿਲ ਸੋਹਣੀ ਸਾਨੂੰ ਜਾਣਦੇ ਵੀ ਨੇ ਵਿਅਕਤੀ ਰੂਪ 'ਤੇ, ਉਹਨਾਂ ਨੂੰ ਮੈਂ ਜਾਣਦਾ ਚੰਗੀ ਤਰ੍ਹਾਂ। ਉਹਨਾਂ ਨੇ ਸੋਚ ਕੇ ਇਹ ਸੋਚਿਆ ਕਿ ਜੇ ਕੈਮਰੇ ਲੱਗ ਗਏ, ਜੋ ਵੀ ਚੀਜ਼ ਹੈਗੀ ਇੱਥੋਂ ਰੇਲੇ ਹੁੰਦੀ ਆ, ਜਿਹੜੀ ਚੀਜ਼ ਰੇਲੇ ਇੱਕ ਵਾਰੀ ਹੋ ਜਾਂਦੀ ਆ ਉਹ ਸਾਰੀ ਦੁਨੀਆ ਦੇਖਦੀ ਆ। ਜੇ ਤਾਂ ਪਾਠ ਹੋਵੇ ਠੀਕ ਆ, ਕਥਾ ਹੋਵੇ ਠੀਕ ਆ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਵੇ ਠੀਕ ਆ, ਗਿਆਨੀ ਕੀਰਤਨ ਕਰਦੇ ਆ ਠੀਕ ਆ, ਆਸਾ ਦੀ ਵਾਰ ਦਾ ਭੋਗ ਪੈ ਰਿਹਾ ਠੀਕ ਆ। ਜਦੋਂ ਕੁਛ ਵਿਅਕਤੀ ਸ੍ਰੀ ਸਾਹਿਬ ਦਾ ਇਸਤੇਮਾਲ ਕਰਦੇ ਆ ਉਹ ਵੀ ਰਿਕਾਰਡ ਹੁੰਦਾ, ਉਹ ਰਿਕਾਰਡ ਹੁੰਦਾ ਫਿਰ ਉਹ ਅਦਾਲਤਾਂ 'ਤੇ ਜਾਂਦਾ, ਫਿਰ ਸਾਡੇ ਗੁਰਦੁਆਰੇ ਨੂੰ ਠੇਸ ਪਹੁੰਚਦੀ ਆ, ਫਿਰ ਸਾਡੀ ਸਿੱਖੀ ਨੂੰ ਠੇਸ ਪਹੁੰਚਦੀ ਆ। ਅਸੀਂ ਇਹ ਚਾਹੁੰਦੇ ਸੀਗੇ ਵੀ ਇਹ ਚੀਜ਼ਾਂ ਨਾ ਹੋਣ, ਉਹ ਸਿੱਖ ਨਹੀਂ ਕਰਦੇ, ਪਰ ਉਹ ਦੇਖਣ ਨੂੰ ਸਿੱਖ ਲੱਗਦੇ, ਜਿਹੜੇ ਜਾਣ ਕੇ ਛੇੜਖਾਨੀ ਕਰਦੇ ਉੱਥੇ ਅਸੀਂ ਕੀ ਕਰ ਸਕਦੇ ਹਾਂ, ਚੀਜ਼ ਉੱਥੇ ਪਈ ਆ ਚੱਕ ਕੇ ਉਹ ਕਰਦੇ ਨੇ, ਉਹ ਫਿਰ ਇਹ ਗਾਹਾਂ ਦੀ ਗਾਹਾਂ ਉਹ ਚੀਜ਼ ਨੂੰ ਦਿੰਦੇ ਨੇ ਕੋਰਟਾਂ ਦੇ ਵਿੱਚ, ਉਹ ਕੋਰਟ ਫਿਰ ਜਿਹੜੇ ਆ ਉਹ ਉੱਤੇ ਬੈਨ ਕਰਦੇ ਆ। ਇਹ ਵੀ ਗੱਲ ਬੜੀ ਮਾੜੀ ਆ, ਪਰ ਹੁਣ ਜਿੱਦਾਂ ਨਹੀਂ ਉਹ ਕੋਈ ਗੱਲ ਕਹਿੰਦੇ ਆ ਵੀ ਜਿਹੜਾ ਕੰਮ ਕਿਸੇ ਨੇ ਰੋਕਿਆ ਇਹ ਜ਼ਰੂਰੀ ਕਰਨਾ, ਇਹ ਨਹੀਂ ਦੇਖਦੇ ਵੀ ਸਿੱਖੀ ਨੂੰ ਇਹ 'ਚ ਢਾਹ ਲੱਗਦੀ ਆ ਜਾਂ ਸਿੱਖੀ ਪ੍ਰਫੁੱਲਿਤ ਹੋ ਰਹੀ ਆ। ਸਾਧ ਸੰਗਤ ਜੀ, ਇਸ ਵਕਤ ਸੌਣ ਦਾ ਸਮਾਂ ਨਹੀਂ ਹੈਗਾ, ਮੈਂ ਬੇਨਤੀ ਕਰੂੰਗਾ, ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਗੁਰਦੁਆਰੇ ਹੈਗੇ ਆ ਔਰ ਜਿੱਥੇ ਜਿੱਥੇ ਵੀ ਤੁਸੀਂ ਵੱਸ ਰਹੇ ਹੋ, ਇਹ ਜਿਹੜੇ ਪ੍ਰਧਾਨ, ਜਿਹੜੇ ਸੈਕਟਰੀ, ਜਿਹੜੇ ਕੁਛ ਆਗੂ ਅਮੀਰ ਲੋਕ ਹੋ ਕੇ ਆਪਣੇ ਆਪ ਨੂੰ ਗੁਰਦੁਆਰਿਆਂ ਦੇ ਠੇਕੇਦਾਰ ਸਮਝਦੇ ਆ, ਉਹਨਾਂ ਬੰਦਿਆਂ ਨੂੰ ਫੜੋ। ਗੁਰੂ ਮਹਾਰਾਜ ਦੇ ਟਾਈਮ ਹਾਰਾ ਨਾਰਾ ਮਾਰਿਆ ਸੀਗਾ ਸ਼ੇਰ ਖਾਨ ਨੇ ਵੀ ਬੱਚੇ ਛੋਟੇ ਨੇ, ਬੱਚਿਆਂ ਉੱਤੇ ਜ਼ੁਲਮ ਨਾ ਢਾ। ਆਪਾਂ ਤਾਂ ਸਾਧ ਸੰਗਤ ਜੀ ਇੰਨਾ ਵੀ ਹਾਰਾ ਨਾਰਾ ਨਹੀਂ ਮਾਰਦੇ ਗੁਰੂ ਸਾਹਿਬ ਦੇ ਪ੍ਰਤੀ। ਗੁਰੂ ਸਾਹਿਬ ਨੇ ਆਪਣੇ ਬੇੜੇ ਲਾਲ ਚੜ੍ਹਾ ਤੇ ਆਪ ਚੜ੍ਹ ਗਏ, ਸਾਰਾ ਪਰਿਵਾਰ ਚੜ੍ਹਾਇਆ, ਸਾਨੂੰ ਸਿੱਖੀ ਸਾਡੇ ਲਈ ਬਖਸ਼ ਕੇ ਗਏ ਨੇ, ਪਰ ਅਸੀਂ ਇੰਨਾ ਵੀ ਹਾਰਾ ਨਾਰਾ ਨਹੀਂ ਮਾਰਿਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠ ਕੇ ਉੱਥੇ ਲੋਕਾਂ ਦੇ ਨਾਲ ਇਹ ਗੱਲ ਕਰ ਸਕੀਏ ਭਾਈ ਤੁਸੀਂ ਇਹ ਕੰਮ ਨਹੀਂ ਕਰਨਾ ਹੈਗਾ, ਬਿਲਕੁਲ ਸਿੱਖੀ ਦੇ ਅਸੂਲਾਂ ਦੇ ਗਲਤ ਆ। ਸਾਨੂੰ ਇਹ ਚੀਜ਼ਾਂ ਮੇਰੀਆਂ ਭੈਣਾਂ ਜਿਹੜੀਆਂ ਘਰਾਂ 'ਚ ਆਪਣੇ ਹਸਬੈਂਡਾਂ ਨੂੰ ਉਤਸ਼ਾਹ ਕਰਨ, ਨਾ ਕਿ ਲੁਕਾਉਣ ਵੀ ਪਿਛਲੇ ਅੰਦਰ ਰੁਕ ਜਾ, ਕੋਈ ਗੱਲ ਨਹੀਂ। ਅੱਜ ਇਹ ਮੌਕਾ ਹੈਗਾ, ਅੱਜ ਇਹ ਟਾਈਮ ਹੈਗਾ, ਜਿਹੜੇ ਵੀ ਬੰਦੇ ਸਾਡੇ ਆਗੂ ਨੇ ਜੇ ਇੱਦਾਂ ਨਾ ਬੰਦੇ ਬਣੇ ਤਾਂ ਸਾਨੂੰ ਬੰਦੇ ਬਣਾਉਣ ਵਾਸਤੇ ਸੰਗਤ ਨੂੰ ਉਤਸ਼ਾਹ ਕਰਨਾ ਪੈਣਾ ਹੈਗਾ। ਔਰ ਇਹੋ ਜਿਹੇ ਜਥੇਦਾਰ, ਇਹੋ ਜਿਹੇ ਆਗੂ ਪ੍ਰਧਾਨ ਸਾਨੂੰ ਨਹੀਂ ਚਾਹੀਦੇ। ਆਉਣ ਵਾਲੇ ਸਮੇਂ ਦੇ ਵਿੱਚ ਬੜੇ ਖਿਆਲ ਨਾਲ ਵਿਚਾਰ ਕੇ ਭੈਣਾਂ ਅਤੇ ਵੀਰ, ਇਹ ਜਿਹੜਾ ਮੈਂ ਲਾ ਰਿਹਾ ਟੇਪ, ਇਹ 'ਤੇ ਆਪਣੇ ਵਿਊ ਭੇਜੋ, ਉਸ ਤੋਂ ਬਾਅਦ ਮੈਂ ਆਪਣਾ ਨੰਬਰ ਦਊਂਗਾ। ਇੱਕ ਆਪਾਂ ਬੜੇ ਉੱਚੇ ਔਰ ਸੁੱਚੇ ਜਿੰਨੇ ਬੰਦੇ ਦੁਨੀਆ ਦੇ ਹੈਗੇ ਆਪਣੇ ਚੰਗੇ, ਉਹ ਇਕੱਠੇ ਕਰਕੇ ਇੱਕ ਪੰਡਾਲ ਦੇ ਵਿੱਚ ਮੀਟਿੰਗ ਸੱਦਾਂਗੇ, ਉਹਦੇ ਵਿੱਚ ਆਪਣੇ ਮੁੱਦੇ ਪਾਸ ਕਰਾਂਗੇ। ਆਪਾਂ ਕੋਈ ਇਕੱਲੇ ਨਹੀਂ ਹੈਗੇ, ਬੱਚੇ ਭੈਣਾਂ ਮਾਵਾਂ ਸਾਰੀਆਂ ਇਕੱਠਾ ਕਰਾਂਗੇ, ਲੰਗਰ ਤਿਆਰ ਕਰਾਂਗੇ, ਉੱਥੇ ਬੈਠ ਕੇ ਆਪਣੇ ਮੁੱਦੇ ਵਿਚਾਰੇ ਜਾਣਗੇ, ਫਿਰ ਆਪਾਂ ਇਹਨਾਂ ਦੇ ਧਾਵਾ ਬੋਲਾਂਗੇ। ਤਾਂ ਕੁਛ ਵੀ ਨਹੀਂ ਗੇ, ਗੁਰੂ ਸਾਹਿਬ ਦੇ ਸਮੇਂ 'ਤੇ ਤੁਸੀਂ ਦੇਖੋ ਪਿੱਛੇ ਜਾ ਕੇ ਕੀ ਹੋਇਆ, ਅੱਜ ਕੁਛ ਗੱਲ ਨਹੀਂ ਹੈਗੀ ਇਹ, ਪਰ ਅਸੀਂ ਢੇਰੀ ਢਾ ਕੇ ਬਹਿ ਗਏ ਹਾਂ। ਸਤਸੰਗ ਜੀ ਬੋਲਣ ਨੂੰ ਤਾਂ ਹੋਰ ਵੀ ਬਹੁਤ ਕੁਛ ਮੇਰੇ ਕੋਲ ਹੈਗਾ, ਪਰ ਇੰਨਾ ਹੀ ਬੋਲਦਾ ਹੋਇਆ ਮੈਂ ਆਪ ਤੋਂ ਮਾਫ਼ੀ ਚਾਹੁੰਦਾ। ਜੇ ਕਿਸੇ ਦੇ ਖਿਲਾਫ਼ ਕੋਈ ਗੱਲ ਕੀਤੀ ਗਈ ਹੋਵੇ ਤਾਂ ਮੈਨੂੰ ਮਾਫ਼ ਕਰਨ। ਆ ਹੁਣੇ ਹੁਣੇ ਪਤਾ ਲੱਗਿਆ ਕਿ ਸਰਦਾਰ TP ਸਿੰਘ ਜੀ ਸਾਡੇ ਜਥੇਬੰਦੀ ਬੰਦਾ ਬਹਾਦਰ ਦੇ ਵਿੱਚ ਆਏ ਆ, ਔਰ ਉਹਨਾਂ ਨੇ ਬੜਾ ਵੀਡੀਓ ਦੇ ਉੱਤੇ ਕਿਹਾ ਕਿ ਵੀ ਅਸੀਂ ਉਹ ਜਥੇਬੰਦੀ ਛੱਡੀ ਆ ਔਰ ਇਹਦੇ ਵਿੱਚ ਆਏ, ਇਹ ਚੰਗੇ ਕੰਮ ਕਰਦੇ ਆ, ਔਰ ਮੈਂ ਵੀ ਇਸ ਚੀਜ਼ ਦੀ ਗਵਾਹੀ ਦਿੰਦਾ ਵੀ ਇਹ ਬੜੇ ਬੰਦੇ ਸਾਡੇ ਟਹਿਲ ਸੋਹਣੇ ਪ੍ਰਧਾਨ ਨੇ ਉਸਦੇ, ਵੀ ਹੀ ਇਜ਼ ਵੈਰੀ ਗੁੱਡ ਪਰਸਨ ਔਰ ਸਹੀ ਸਿਧਾਂਤ 'ਤੇ ਉਹ ਲੜਦੇ ਆ। ਪਰ ਕੁਛ ਵਿਅਕਤੀਆਂ ਨੇ ਉਹਦੀ ਫੋਟੋ ਖਿੱਚ ਕੇ ਬਾਹਰ ਨਿਕਲਦੇ ਦੀ ਦੂਜੀ ਅਖਬਾਰ ਚਲਾਤੀ ਆ, ਉਹ ਚਲਾ ਕੇ ਜ਼ਾਹਰ ਕਰਤਾ ਕਿ ਬਈ ਉਹ ਉਹਨਾਂ ਦਾ ਫਰੈਂਡ ਆ ਜੀ, ਉਹਨਾਂ ਦੇ ਨਾਲ ਆ, ਜੋ ਉੱਥੇ ਮੀਟਿੰਗ ਹੋਈ ਆ ਉਹ 'ਚ ਮੈਂ ਨਹੀਂ ਸੀਗਾ, ਜੇ ਆ ਬੋ ਆ।
पर उहदा भी बयान छेती ही अखबार दे विच आ जाएगा की गलत आ की सही आ। पर इन्हां लोकां तों बचो साध संगत जी, प्लीज़ कृपा करो मेरे ते और अपने पंथ ते अपने गुरु ते करके इन्हां चीज़ां नूं मद्देनज़र रख के आपां सारयां ने मुद्दा विचारना। और तुसीं इस क्लिप का जो हैगा उहदा रिस्पोंस दिओ, फिर मैं अपना नंबर दूजी क्लिप तुहानूं दूंगा। आपां सारे इकट्ठे पंडाल दे विच हो के इहदा फैसला करके आपां धावा बोलना आ और आपां सिखी जिहड़ा आ इहनूं बूटा अगे वधाउणा हैगा। वाहिगुरू जी का खालसा, वाहिगुरू जी।